ਸੌਂਦੇ ਸੌਂਦੇ ਥੋੜਾ ਸਾਹ ਰੁਕ ਗਿਆ ਔਰ ਫਿਰ ਇੱਕਦਮ ਉਹਦੇ ਨਾਲ ਸਾਹ ਫੇਰ ਸ਼ੁਰੂ ਹੋ ਗਿਆ ਤਾਂ ਇਹਦਾ ਮਤਲਬ ਵਿੱਚ ਸਾਹ ਬਿਲਕੁਲ ਰੁਕ ਗਿਆ ਸੀਗਾ। ਮਾਰਨਿੰਗ ਤੁਸੀਂ ਫਰੈਸ਼ ਨਹੀਂ ਉੱਠਦੇ ਇਨਸਪਾਈਟ ਕਿ ਤੁਸੀਂ ਸੁੱਤੇ ਨੇ 6 ਘੰਟੇ 8 ਘੰਟੇ ਬਟ ਤੁਸੀਂ ਫਰੈਸ਼ ਨਹੀਂ ਹੋਗੇ। ਮਾਰਨਿੰਗ ਹੈਡੇਕਸ ਹੋ ਸਕਦੀ ਹੈ, ਤੁਹਾਡੇ ਸੁਭਾਅ ਵਿੱਚ ਚਿੜਚਿੜਾਪਨ ਆ ਸਕਦਾ। ਛੋਟੇ ਬੱਚਿਆਂ ਦਾ ਜ਼ਿਕਰ ਕਰ ਰਹੇ ਹੋ, ਸਕੂਲ ਵਾਲੇ ਸਟੂਡੈਂਟਸ ਤੁਸੀਂ ਜ਼ਿਕਰ ਕੀਤਾ ਜਿਹੜੇ ਬੱਚੇ ਸਕੂਲ ਜਾਂਦੇ ਆ, ਜਿਹੜੇ ਇਸ ਤੋਂ ਵੀ ਛੋਟੇ ਬੱਚੇ ਆ ਕਿ ਉਹਨਾਂ ਵਿੱਚ ਵੀ ਹੋ ਸਕਦੀ ਹੈ? ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਮੂੰਹ ਖੁੱਲਾ ਜਿਹੜੇ ਬੱਚੇ ਰੱਖ ਕੇ ਸੁਣਦੇ ਮੂੰਹ ਦੇ ਰਾਹੀਂ ਸਾਹ ਲੈਂਦੇ ਆ, ਉਹਨਾਂ ਨੂੰ ਵੀ ਇਹ ਬਿਮਾਰੀ ਹੋ ਸਕਦੀ ਹੈ। ਇਸ ਕਰਕੇ ਉਸੀਆਂ ਐਸੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਜੀ ਜਿਹੜੀਆਂ ਕਿ ਸਾਰੀ ਜ਼ਿੰਦਗੀ ਫਿਰ ਰਹਿਣਗੀਆਂ, ਉਹਦਾ ਇਲਾਜ ਸਾਰੀ ਜ਼ਿੰਦਗੀ ਕਰਨਾ ਪਏਗਾ। ਸੋ weight ਘਟਾਉਣਾ ਮਤਲਬ ਡਾਈਟਿੰਗ ਕਰਨਾ ਨਹੀਂ ਹੁੰਦਾ। weight ਘਟਾਉਣਾ ਮਤਲਬ ਤੁਸੀਂ ਆਪਣਾ ਕੈਲਰੀ ਇਨਟੇਕ ਘਟਾਉਣਾ। ਤੁਸੀਂ ਜੋ ਮਸ਼ੀਨ ਦਾ ਜ਼ਿਕਰ ਕਰ ਰਹੇ ਹੋ ਕਿ ਇਹ ਲਾਈਫ ਲੌਂਗ ਟਾਈਮ ਹੀ ਤੁਹਾਨੂੰ ਉਹਦਾ ਮਸ਼ੀਨ ਦਾ ਇਸਤੇਮਾਲ ਫਿਰ ਕਰਨਾ ਪਏਗਾ? ਸਤਿ ਸ਼੍ਰੀ ਅਕਾਲ ਦਾ ਸਮਾਂ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ਾਲੂ ਮਰੋਕ ਤੇ ਗੱਲ ਕਰ ਰਹੀ ਹਾਂ। ਕਈ ਵਾਰ ਸਾਨੂੰ ਅਜਿਹੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਜਿਸ ਬਿਮਾਰੀ ਦਾ ਬਾਰੇ ਸਾਨੂੰ ਖਿਆਲ ਵੀ ਨਹੀਂ ਹੁੰਦਾ, ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਬਿਮਾਰੀ ਹੈ। ਅਜਿਹੀ ਹੀ ਇੱਕ ਬਿਮਾਰੀ ਹੈ ਜਿਸ ਦੇ ਬਾਰੇ ਅਸੀਂ ਅੱਜ ਜਿਹੜੀ ਹੈ ਡਿਸਕਸ਼ਨ ਕਰਾਂਗੇ। ਉਹ ਬਿਮਾਰੀ ਹੈ ਓਬਸਟਰਕਟਿਵ ਸਲੀਪ ਐਪਨੀਆ। ਲੋਕਾਂ ਨੂੰ ਖਰਾਟੇ ਆਉਂਦੇ ਆ, ਲੋਕ ਕਹਿੰਦੇ ਆ ਕਿ ਬਹੁਤ ਹੀ ਜੈਨੂਅਨ ਜੀ ਗੱਲ ਹੈ, ਬਹੁਤ ਹੀ ਆਮ ਗੱਲ ਹੈ, ਇਹ ਕੋਈ ਬਿਮਾਰੀ ਨਹੀਂ ਹੈ, ਪਰ ਇਹ ਬਹੁਤ ਗੰਭੀਰ ਜਿਹੜੀ ਸਮੱਸਿਆ ਵੀ ਹੈ। ਇਸੇ ਬਾਰੇ ਜਿਹੜਾ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਡਾਕਟਰ ਸੰਦੀਪ ਬੰਸਲ ਮੌਜੂਦ ਨੇ। ਡਾਕਟਰ ਸਾਹਿਬ ਸਵਾਗਤ ਹੈ ਦਾ ਸਮਾਂ ਨਿਊਜ਼ ਤੇ। ਥੈਂਕ ਯੂ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਖਰਾਟੇ ਲੈਣਾ ਲੋਕਾਂ ਦੇ ਲਈ, ਲੋਕ ਖਾਸ ਕਰਕੇ ਪੰਜਾਬ ਦਾ ਅਗਰ ਮੈਂ ਜ਼ਿਕਰ ਕਰਾਂ ਤਾਂ ਪੰਜਾਬ ਦੇ ਵਿੱਚ ਮੈਕਸਿਮਮ ਲੋਕ ਖਰਾਟੇ ਲੈਂਦੇ ਆ। ਲੱਗਦਾ ਕਿ ਬੜੀ ਜੈਨੂਅਨ ਜੀ ਚੀਜ਼ ਹੈ, ਇਹ ਕੋਈ ਡਿਸੀਜ਼ ਨਹੀਂ ਹੈ, ਪਰ ਇਹਦੇ ਸਿੰਪਟਮਸ ਕੀ ਕੁਛ ਨੇ, ਬਿਮਾਰੀ ਕੀ ਹੈ, ਇਹਦੇ ਬਾਰੇ ਇੱਕ ਵਾਰ ਡਿਟੇਲ 'ਚ ਜ਼ਰੂਰ ਦੱਸੋ ਜੀ। ਸਪੈਸ਼ਲੀ ਆਪਣੇ ਨਾਰਥ ਇੰਡੀਆ 'ਚ ਓਬਸਟਰਕਟਿਵ ਸਲੀਪ ਐਪਨੀਆ ਬਹੁਤ ਕਾਮਨ ਪ੍ਰੋਬਲਮ ਹੈ, ਬਟ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਬਿਕੋਜ਼ ਲੋਕ ਸਮਝਦੇ ਹੈ ਕਿ ਖਰਾਟੇ ਲੈਣਾ ਇੱਕ ਆਮ ਗੱਲ ਹੈ ਔਰ ਹੈਬਿਚੁਅਲ ਗੱਲ ਹੈ ਜਿਹਦੇ ਨਾਲ ਕੋਈ ਬਿਮਾਰੀ ਦਾ ਸੰਬੰਧ ਨਹੀਂ ਹੈ, ਬਟ ਐਸਾ ਨਹੀਂ ਹੈ। ਜਿਹੜੇ ਲੋਕ ਖਰਾਟੇ ਲੈਂਦੇ ਨੇ ਔਰ ਸਪੈਸ਼ਲੀ ਜੇ ਉਹਨਾਂ ਦਾ weight ਜ਼ਿਆਦਾ ਹੋਵੇ ਤਾਂ 60 ਤੋਂ 70% ਲੋਕਾਂ ਨੂੰ ਓਬਸਟਰਕਟਿਵ ਸਲੀਪ ਐਪਨੀਆ ਹੋ ਸਕਦਾ ਹੈ। ਨਾਓ ਆਪਾਂ ਓਬਸਟਰਕਟਿਵ ਸਲੀਪ ਐਪਨੀਆ ਦੇ ਬਾਰੇ ਕਿਉਂ ਇੰਨਾ ਸੋਚ ਰਹੇ ਹਾਂ ਜਾਂ ਕਿਉਂ ਉਹਨੂੰ ਬਿਮਾਰੀ ਕਰ ਰਹੇ ਹਾਂ? ਬਿਕੋਜ਼ ਓਬਸਟਰਕਟਿਵ ਸਲੀਪ ਐਪਨੀਆ ਦਾ ਡਾਇਰੈਕਟ ਸੰਬੰਧ ਬਹੁਤ ਸਾਰੀ ਹੋਰ ਐਸੀ ਬਿਮਾਰੀਆਂ ਨਾਲ ਹੈ ਜਿਹੜੀਆਂ ਇੱਕ ਵਾਰੀ ਜੇ ਹੋ ਜਾਣਗੀਆਂ ਤਾਂ ਉਹ ਲਾਈਫ ਲੌਂਗ ਰਹਿਣਗੀਆਂ। ਡਾਕਟਰ, ਤੁਸੀਂ ਜ਼ਿਕਰ ਕੀਤਾ ਕਿ 60 ਤੋਂ 70% ਲੋਕਾਂ ਨੂੰ ਇਹ ਡਿਸੀਜ਼ ਹੈ, ਪਰ ਪਤਾ ਕਿੱਦਾਂ ਚੱਲੇਗਾ ਕਿ ਉਹਨਾਂ ਨੂੰ ਇਹ ਡਿਸੀਜ਼ ਹੈ? ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕੁਝ ਸਿੰਪਟਮਸ ਲੱਛਣ ਐਸੇ ਨੇ ਇਸ ਬਿਮਾਰੀ ਦੇ ਜਿਹੜੇ ਕਿ ਆਪਣੇ 'ਚ ਹੋਣ ਤਾਂ ਆਪਾਂ ਸੋਚ ਸਕਦੇ ਹਾਂ ਕਿ ਸਾਨੂੰ ਇਹ ਬਿਮਾਰੀ ਹੋ ਸਕਦੀ ਹੈ, ਤਾਂ ਜਿਹਦੇ ਵਾਸਤੇ ਆਪਾਂ ਉਹਦੇ ਡਾਇਗਨੋਸਿਸ ਵਾਸਤੇ ਸਪੈਸ਼ਲਿਸਟ ENT ਕੋਲ ਜਾ ਸਕਦੇ ਹਾਂ ਜਾਂ ਪਲਮਨਰੀ ਵਾਲੇ ਕੋਲ ਜਾ ਸਕਦੇ। ਨਾਓ ਸਭ ਤੋਂ ਪਹਿਲਾਂ ਤਾਂ ਇਹੀ ਖਰਾਟੇ, ਸਭ ਤੋਂ ਪਹਿਲਾਂ ਤਾਂ ਹੁੰਦਾ ਵੀ ਖਰਾਟੇ ਆਉਂਦੇ ਨੇ ਤੁਹਾਨੂੰ। ਖਰਾਟੇ ਆਉਂਦੇ ਨੇ ਤਾਂ ਉਹਦੇ ਨਾਲ ਜੇ ਤੁਹਾਡੀ ਨੀਂਦ 'ਚ ਚੋਕਿੰਗ ਹੋ ਜਾਂਦੀ ਹੈ ਕਿ ਜੇ ਸਾਹ ਲੈਣਾ ਬੰਦ ਹੋ ਜਾਂਦਾ, ਜੇ ਤੁਹਾਡਾ ਬੈੱਡ ਪਾਰਟਨਰ ਹੈ ਜੇ ਉਹ ਇਹ ਦੇਖਦਾ ਹੈ ਜਾਂ ਦੇਖਦੀ ਹੈ ਕਿ ਬਈ ਤੁਸੀਂ ਸੌਂਦੇ ਸੌਂਦੇ ਥੋੜਾ ਸਾਹ ਰੁਕ ਗਿਆ ਔਰ ਫਿਰ ਇੱਕਦਮ ਉਹਦੇ ਨਾਲ ਸਾਹ ਫੇਰ ਸ਼ੁਰੂ ਹੋ ਗਿਆ ਤਾਂ ਇਹਦਾ ਮਤਲਬ ਵਿੱਚ ਸਾਹ ਬਿਲਕੁਲ ਰੁਕ ਗਿਆ ਸੀਗਾ। ਉਹਦਾ ਦੂਸਰਾ ਲੱਛਣ ਫਿਰ ਆਪਾਂ ਨੂੰ ਅਗਲੇ ਦਿਨ ਮਾਰਨਿੰਗ 'ਚ ਪਤਾ ਲੱਗ ਜਾਂਦਾ। ਇੱਕ ਤਾਂ ਨੀਂਦ ਜ਼ਿਆਦਾ ਆਉਂਦੀ ਹੈ ਦਿਨੇ, ਮਾਰਨਿੰਗ ਤੁਸੀਂ ਫਰੈਸ਼ ਨਹੀਂ ਉੱਠਦੇ ਇਨਸਪਾਈਟ ਕਿ ਤੁਸੀਂ ਸੁੱਤੇ ਨੇ 6 ਘੰਟੇ 8 ਘੰਟੇ ਬਟ ਤੁਸੀਂ ਫਰੈਸ਼ ਨਹੀਂ ਹੋਗੇ। ਮਾਰਨਿੰਗ ਹੈਡੇਕਸ ਹੋ ਸਕਦੇ ਆ, ਤੁਹਾਡੇ ਸੁਭਾਅ ਵਿੱਚ ਚਿੜਚਿੜਾਪਨ ਆ ਸਕਦਾ, ਕੰਮ 'ਚ ਮਨ ਨਹੀਂ ਲੱਗੇਗਾ ਤੁਹਾਡਾ ਔਰ ਸੁਸਤੀ ਰਹੇਗੀ ਸਾਰੇ ਟਾਈਮ। ਬੱਚਿਆਂ 'ਚ ਵੀ ਇਹ ਲੱਛਣ ਬਹੁਤ ਪਾਇਆ ਜਾਂਦਾ ਹੈ। ਉਹਨਾਂ ਨੂੰ ਜਿਹੜੇ ਬੱਚੇ ਮੂੰਹ ਖੋਲ੍ਹ ਕੇ ਸੌਂਦੇ ਨੇ ਜਾਂ ਜਿਹੜੇ ਬੱਚੇ ਨੂੰ ਖਰਾਟੇ ਆਉਂਦੇ ਨੇ, ਠੀਕ ਹੈ, ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਕਲਾਸ 'ਚ ਉਹਨਾਂ ਦੀ ਪਰਫੋਰਮੈਂਸ ਘੱਟ ਹੋਣ ਲੱਗ ਜਾਂਦੀ ਹੈ, ਉਹਨਾਂ ਦੇ ਗ੍ਰੇਡਸ ਡਾਊਨ ਜਾਣ ਲੱਗ ਜਾਂਦੇ। ਇੰਟੈਲੀਜੈਂਟ ਬੱਚਾ ਹੈ ਜਿਹੜਾ ਅੱਛਾ ਕਰਦਾ ਸੀ ਸਕੂਲ 'ਚ, ਉਹਦੇ ਜੇ ਗ੍ਰੇਡਸ ਡਾਊਨ ਹੋਣ ਲੱਗ ਜਾਣ ਤਾਂ ਆਪਾਂ ਨੂੰ ਸੋਚਣਾ ਚਾਹੀਦਾ ਵੀ ਉਹ 'ਚ ਕੋਈ ਬਿਮਾਰੀ ਹੈ। ਓਬਸਟਰਕਟਿਵ ਸਲੀਪ ਐਪਨੀਆ ਉਹਦੇ ਵਿੱਚੋਂ ਇੱਕ ਹੋ ਸਕਦਾ ਹੈਗਾ। ਛੋਟੇ ਬੱਚਿਆਂ ਦਾ ਜ਼ਿਕਰ ਕਰ ਰਹੇ ਹੋ, ਸਕੂਲ ਵਾਲੇ ਸਟੂਡੈਂਟਸ ਤੁਸੀਂ ਜ਼ਿਕਰ ਕੀਤਾ ਜਿਹੜੇ ਬੱਚੇ ਸਕੂਲ ਜਾਂਦੇ ਆ, ਜਿਹੜੇ ਇਸ ਤੋਂ ਵੀ ਛੋਟੇ ਬੱਚੇ ਆ ਕਿ ਉਹਨਾਂ ਵਿੱਚ ਵੀ ਹੋ ਸਕਦੀ ਹੈ? ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਮੂੰਹ ਖੁੱਲਾ ਜਿਹੜੇ ਬੱਚੇ ਰੱਖ ਕੇ ਸੁਣਦੇ ਮੂੰਹ ਦੇ ਰਾਹੀਂ ਸਾਹ ਲੈਂਦੇ ਆ, ਉਹਨਾਂ ਨੂੰ ਵੀ ਇਹ ਬਿਮਾਰੀ ਹੋ ਸਕਦੀ? ਜੀ ਜੀ, ਜਿਹੜੇ ਬੱਚੇ ਮੂੰਹ ਖੋਲ੍ਹ ਕੇ ਸੌਂਦੇ ਨੇ, ਮੂੰਹ ਖੋਲ੍ਹ ਕੇ ਬੱਚਾ ਤਾਂ ਹੀ ਸੌਂਦਾ ਜੇ ਉਹਦਾ ਨੱਕ ਬੰਦ ਹੋਵੇ, ਠੀਕ ਹੈ, ਔਰ ਨੱਕ ਬੰਦ ਦੇ ਜਿਹੜੇ ਕਾਰਨ ਹੈ, ਜਿਹੜੇ ਬੱਚਿਆਂ ਦਾ ਨੱਕ ਬੰਦ ਹੋਏਗਾ, ਮੂੰਹ ਖੋਲ੍ਹ ਕੇ ਸੌਣਗੇ, ਉਹਨਾਂ ਨੂੰ ਓਬਸਟਰਕਟਿਵ ਸਲੀਪ ਐਪਨੀਆ ਹੋ ਸਕਦਾ ਹੈਗਾ।
ਉਹਦੇ ਲੱਛਣ ਜਿਹੜੇ ਮੈਂ ਤੁਹਾਨੂੰ ਆਲਰੇਡੀ ਦੱਸੇ ਹੈਗੇ। ਉਹਦਾ ਕੰਨਾਂ 'ਤੇ ਇਫੈਕਟ ਵੀ ਹੋ ਸਕਦਾ ਹੈ, ਕੰਨਾਂ ਦੇ ਪਰਦੇ ਦੇ ਪਿੱਛੇ ਪਾਣੀ ਵੀ ਪੈ ਸਕਦਾ ਜੇ ਜਿਨ੍ਹਾਂ ਨੂੰ ਐਡੀਨੋਇਡਸ ਹੋ ਜਾਂਦੇ ਨੇ। ਇਹ ਬੱਚੇ ਨਾਰਮਲੀ ਉਹ ਹੁੰਦੇ ਨੇ ਜਿਨ੍ਹਾਂ ਨੂੰ ਐਡੀਨੋਇਡ ਔਰ ਟੌਂਸਿਲ ਹੁੰਦੇ ਨੇ, ਉਹ ਬੱਚਿਆਂ ਨੂੰ ਆਬਸਟਰਕਟਿਵ ਸਲੀਪ ਐਪਨੀਆ ਹੁੰਦਾ। ਜਾਂ ਫਿਰ ਕੋਈ ਸਿੰਡਰੋਮਿਕ ਬੱਚਾ ਹੋਵੇ ਜਿਹਨੂੰ ਜਮਾਂਦਰੂ ਕੋਈ ਪ੍ਰੋਬਲਮ ਹੋਵੇ, ਕਲੈਫਟ ਪੈਲੇਟ ਟਾਈਪ ਹੋਵੇ, ਜਿਵੇਂ ਨਾ ਤਾਲੂਆ ਨਾ ਬਣਿਆ ਹੋਏ, ਉਹ ਬੱਚਿਆਂ ਨੂੰ ਹੋ ਸਕਦਾ। ਤੇ ਹੁਣ ਅਗਰ ਗੱਲ ਕਰੀਏ ਇਹ ਡਿਜ਼ੀਜ਼ ਦੇ ਸਿੰਪਟਮਸ ਤੁਸੀਂ ਦੱਸੇ, ਇਹਦੇ ਸਾਈਡ ਇਫੈਕਟ ਕੀ ਕੁਝ ਹੋ ਸਕਦੇ ਨੇ? ਬਹੁਤ ਜ਼ਰੂਰੀ ਕੁਐਸਚਨ ਹੈ ਕਿ ਆਪਾਂ ਕਿਉਂ ਗੱਲ ਕਰ ਰਹੇ ਹਾਂ ਇਸ ਦੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀਗਾ ਕਿ ਇਸ ਕਰਕੇ ਐਸੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਜਿਹੜੀਆਂ ਕਿ ਸਾਰੀ ਜ਼ਿੰਦਗੀ ਫਿਰ ਰਹਿਣਗੀਆਂ, ਉਹਦਾ ਇਲਾਜ ਸਾਰੀ ਜ਼ਿੰਦਗੀ ਕਰਨਾ ਪਏਗਾ। ਜੇ ਆਪਾਂ ਪਹਿਲਾਂ ਪ੍ਰੀਕਾਸ਼ਨ ਲੈ ਕੇ ਇਸ ਬਿਮਾਰੀ ਨੂੰ ਹੋਣ ਤੋਂ ਰੋਕ ਸਕਾਂਗੇ ਤਾਂ ਉਹ ਬਿਮਾਰੀਆਂ ਨਹੀਂ ਹੋਣਗੀਆਂ। ਉਦਾਹਰਨ ਦੇ ਤੌਰ 'ਤੇ ਆਪਾਂ ਕਹਿੰਦੇ ਹਾਂ ਕਿ obstructive sleep apnea is a direct obstructive sleep apnea is a independent risk factor for diabetes, blood pressure, hypertension, cardiac disease, cardiac arrhythmias, ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜੀ ਸੁੱਤਾ ਹੀ ਰਹਿ ਗਿਆ, ਸੁੱਤੇ ਹਾਰਟ ਅਟੈਕ ਹੋ ਗਿਆ। ਉਹਨਾਂ 'ਚੋਂ ਕਾਫੀ ਲੋਕ ਐਸੇ ਹੋ ਸਕਦੇ ਨੇ ਕਿ ਉਹਨਾਂ ਨੂੰ ਅਨਡਾਇਗਨੋਜ਼ਡ obstructive sleep apnea ਹੋਵੇ ਔਰ ਉਹਨਾਂ ਦੀ ਇਸ ਕਰਕੇ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਫਿਰ ਕੁਛ ਆਈਜ਼ 'ਚ ਵੀ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਫਿਰ ਲੌਂਗ ਟਰਮ ਜਿਨ੍ਹਾਂ ਨੂੰ ਰਹਿੰਦਾ। ਸੋ ਯੰਗ ਏਜ 'ਚ ਡਾਇਬਟੀਜ਼ ਹੋ ਜਾਣਾ ਜਾਂ ਹਾਈਪਰਟੈਂਸ਼ਨ ਹੋ ਜਾਣਾ, ਉਹ obstructive sleep apnea ਕਰਕੇ ਵੀ ਹੋ ਸਕਦਾ ਹੈਗਾ, ਅਪਾਰਟ ਫਰੋਮ ਦੀ ਇੰਨੀਆਂ ਜਿਹੜੀਆਂ ਕਾਰਡੀਅਕ ਪ੍ਰੋਬਲਮਸ ਹੈਗੀਆਂ। ਤੇ ਹੁਣ ਅਗਰ ਅਸੀਂ ਇਹਦੇ ਟ੍ਰੀਟਮੈਂਟ ਦੀ ਗੱਲ ਕਰੀਏ, ਇਹਦੇ ਲਈ ਕੀ ਕੁਝ ਪ੍ਰੀਕਾਸ਼ਨਸ ਨੇ ਜਾਂ ਕੀ ਕੁਝ ਇਹਦਾ ਟ੍ਰੀਟਮੈਂਟ ਹੁੰਦਾ? ਦੇਖੋ ਜੀ, ਸਭ ਤੋਂ ਪਹਿਲਾਂ ਜੇ ਤੁਹਾਨੂੰ ਇਹ ਲੱਛਣ ਹੈਗੇ, ਜਿਹੜੇ ਆਪਾਂ ਸਾਰੇ ਲੱਛਣਾਂ ਦੀ ਗੱਲ ਕੀਤੀ, ਤਾਂ ਆਪਾਂ ਨੂੰ ਇੱਕ ENT ਡਾਕਟਰ ਨੂੰ ਜਾਂ ਆਪਣੇ ਚੈਸਟ ਵਾਲੇ ਡਾਕਟਰ ਨੂੰ ਮਿਲ ਕੇ ਉਹਨਾਂ ਤੋਂ ਸਲਾਹ ਲੈਣੀ ਚਾਹੀਦੀ ਹੈ। ਇਹਦਾ ਡਾਇਗਨੋਸਿਸ ਜਿਹੜਾ ਹੁੰਦਾ ਹੈ, ਇੱਕ ਸਲੀਪ ਸਟੱਡੀ ਕਰਦੇ ਹਾਂ ਆਪਾਂ, ਉਹਦੇ ਨਾਲ ਹੁੰਦਾ। ਰਾਤ ਨੂੰ ਸੁਲਾ ਕੇ ਇੱਕ ਮਸ਼ੀਨ ਲਗਾ ਕੇ ਉਹਦੇ 'ਚ ਸਾਰੀ ਰਿਕਾਰਡਿੰਗ ਆਉਂਦੀ ਹੈ, ਫਿਰ ਉਹਨੂੰ ਐਨਾਲਾਈਜ਼ ਕੀਤਾ ਜਾਂਦਾ ਨੈਕਸਟ ਡੇ ਮਾਰਨਿੰਗ, ਔਰ ਉਸ ਤੋਂ ਪਤਾ ਲੱਗਦਾ ਹੈ ਵੀ ਸਲੀਪ ਐਪਨੀਆ ਹੈ ਕਿ ਨਹੀਂ। ਉਹਦਾ ਇਹ ਹੈ ਕਿ ਵੀ ਜੇ ਤੁਹਾਡਾ ਸਾਹ 5 ਵਾਰੀ ਤੋਂ ਜ਼ਿਆਦਾ 1 ਘੰਟੇ 'ਚ ਰੁਕਦਾ ਹੈ ਤਾਂ ਉਹਨੂੰ ਆਪਾਂ ਕਹਿੰਦੇ ਵੀ ਇਸ ਨੂੰ obstructive sleep apnea ਹੈਗਾ। ਠੀਕ ਹੈ। ਔਰ ਇਹ ਬਿਮਾਰੀ ਉਹਨਾਂ ਮਰੀਜ਼ਾਂ 'ਚ, ਉਹਨਾਂ ਲੋਕਾਂ 'ਚ ਜ਼ਿਆਦਾ ਹੁੰਦੀ ਹੈ ਜਿਨ੍ਹਾਂ ਦਾ weight ਜ਼ਿਆਦਾ ਹੁੰਦਾ ਹੈ। ਸੋ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ obstructive sleep apnea ਦੇ ਮਰੀਜ਼ ਮੋਟਾਪੇ ਦਾ ਸ਼ਿਕਾਰ ਹੈ, ਬਟ ਐਟਲੀਸਟ 50-60% ਲੋਕ ਮੋਟਾਪੇ ਦੇ ਸ਼ਿਕਾਰ ਹੈ। ਜਿਹੜੇ ਲੋਕ, ਔਰ ਕੁਛ ਲੋਕ ਐਸੇ ਵੀ ਜਿਨ੍ਹਾਂ ਦੀ ਅੰਦਰ ਤਾਲੂਏ ਦੀ ਬਣਾਵਟ ਜਾਂ ਟੰਗ ਦੀ ਬਣਾਵਟ ਐਸੀ ਹੈਗੀ ਕਿ ਉਹਨਾਂ ਦੇ ਸਾਹ ਦੇ ਰਸਤੇ 'ਚ ਰੁਕਾਵਟ ਕਰਦੇ ਨੇ ਉਹ, ਔਰ ਜਦੋਂ ਸੌਂ ਜਾਂਦੇ ਨੇ ਤਾਂ ਉਹ ਰਸਤਾ ਬੰਦ ਹੋ ਜਾਂਦਾ ਸਾਹ ਦਾ, ਔਰ ਉਹਨਾਂ ਨੂੰ ਸਾਹ ਰੁਕਣਾ ਸ਼ੁਰੂ ਹੋ ਜਾਂਦਾ, obstructive sleep apnea ਹੁੰਦਾ। ਕੁਛ ਆਪਣਾ ਲਾਈਫ ਸਟਾਈਲ ਅੱਜ ਕੱਲ੍ਹ ਇਸ ਤਰ੍ਹਾਂ ਦਾ ਹੋ ਗਿਆ ਲੋਕਾਂ ਦਾ, ਉਹ ਬਹੁਤ ਜ਼ਰੂਰੀ ਹੈ। ਇਟ ਇਜ਼ ਅ ਲਾਈਫ ਸਟਾਈਲ। ਪਹਿਲਾਂ ਕਹਿੰਦੇ ਸੀ ਸਿਰਫ ਲਾਈਫ ਸਟਾਈਲ ਡਿਜ਼ੀਜ਼ ਹੈ, ਲਾਈਫ ਸਟਾਈਲ ਡਿਜ਼ੀਜ਼ ਤਾਂ ਹੈ ਹੀ ਹੈ, ਬਟ ਹੋਰ ਬਹੁਤ ਫੈਕਟਰਸ ਵੀ ਹੈਗੇ ਜਿਹੜੇ ਇਹਦੇ ਨਾਲ ਕਰਦੇ ਆ। ਜਿਹੜੇ ਲੋਕ ਸਮੋਕਿੰਗ ਜ਼ਿਆਦਾ ਕਰਦੇ ਹੈ, ਐਲਕੋਹਲ ਲੈਂਦੇ ਨੇ, ਅਫਕੋਰਸ ਐਲਕੋਹਲ ਲੈਂਦੇ ਨੇ ਤਾਂ ਫਿਰ ਉਹ ਕੈਲਰੀ ਇਨਟੇਕ ਜ਼ਿਆਦਾ ਹੋ ਜਾਂਦਾ, ਉਹਦੇ ਨਾਲ ਬਾਈਟਿੰਗ ਲੈਂਦੇ ਤਾਂ ਜ਼ਿਆਦਾ ਹੋ ਜਾਂਦਾ, ਓਬਵੀਅਸਲੀ ਫਿਰ ਮੋਟਾਪਾ ਆ ਜਾਂਦਾ, ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਪਰ ਮੈਂ ਫਿਰ ਇਹ ਕਹਿਣਾ ਚਾਹੁੰਦਾ, ਕੋਈ ਜ਼ਰੂਰੀ ਨਹੀਂ ਕਿ obstructive sleep apnea ਦਾ ਮਰੀਜ਼ ਮੋਟਾ ਹੀ ਹੋਵੇ। ਜੀ। ਹੁਣ ਇਹਦੇ ਟ੍ਰੀਟਮੈਂਟ ਦੀ ਅਗਰ ਗੱਲ ਕਰੀਏ ਤਾਂ ਕੀ ਕੁਛ ਮਤਲਬ ਇਹਦਾ ਟ੍ਰੀਟਮੈਂਟ ਕੀ ਕੁਛ ਹੁੰਦਾ? ਦੇਖੀਏ, ਆਪਾਂ ਡਾਇਗਨੋਸ ਕਰ ਲਿਆ, ਸਲੀਪ ਸਟੱਡੀ ਕਰਾ ਲਈ, ਉਸ 'ਚ ਆਪਾਂ ਨੂੰ ਆ ਗਿਆ ਕਿ obstructive sleep apnea। ਉਹਦੇ 3 ਫਾਰਮਸ ਹੁੰਦੇ ਨੇ ਨਾ, ਮਾਈਲਡ, ਮੋਡਰੇਟ, ਸੀਵੀਅਰ। ਮਾਈਲਡ ਹੈ ਵੀ ਥੋੜ੍ਹਾ ਜਿਹਾ ਹੈਗਾ ਜੇ ਲੈਵਲ ਦਾ, ਉਹ ਆਪਣੇ ਲਾਈਫ ਸਟਾਈਲ ਠੀਕ ਕਰਨ ਨਾਲ ਵੀ ਠੀਕ ਹੋ ਸਕਦਾ ਹੈਗਾ। ਠੀਕ ਹੈ ਜੀ। ਤਾਂ ਜਿਵੇਂ ਆਪਾਂ ਫਿਜ਼ੀਕਲ ਐਕਟੀਵਿਟੀ ਕਰਨੀ ਹੈ, ਐਕਸਰਸਾਈਜ਼ ਕਰਨੀ ਹੈ, ਵਾਕ ਕਰਨੀ ਹੈ, ਆਪਣਾ ਡਾਈਟ ਦਾ ਧਿਆਨ ਰੱਖਣਾ ਹੈਗਾ, ਵੇਟ ਘਟਾਉਣਾ ਹੈਗਾ। ਠੀਕ ਹੈ ਨਾ। ਵੇਟ ਘਟਾਉਣ ਦਾ ਆਪਣਾ ਅਲੱਗ-ਅਲੱਗ ਤਰੀਕਾ ਹੋ ਸਕਦਾ ਹੈ। ਕੋਈ ਐਸਾ ਡਾਈਟਿੰਗ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਸਿਰਫ ਆਪਣੀ ਡਾਈਟ ਠੀਕ ਕਰਨ ਦੀ ਜ਼ਰੂਰਤ ਹੁੰਦੀ ਹੈ।
ਆਪਣਾ ਸਲੀਪ ਟਾਈਮ ਠੀਕ ਕਰਨ ਦੀ ਜ਼ਰੂਰਤ ਹੁੰਦੀ ਹੈ, ਉਹਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ ਹੈ। ਹਾਂ ਬਿਲਕੁਲ, ਅਸੀਂ ਮਤਲਬ ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਜਿਹਨੇ weight lose ਕਰਨਾ ਹੁੰਦਾ ਡਾਈਟ ਕਰਨ ਬੈਠ ਜਾਂਦਾ ਹੈ, ਤਿੰਨੋਂ ਟਾਈਮ ਦਾ ਖਾਣਾ ਕਈ ਛੱਡ ਦਿੰਦੇ ਆ, ਤਾਂ ਉਹ ਹਾਰਮਫੁਲ ਹੈ। ਬਿਲਕੁਲ ਹਾਰਮਫੁਲ ਹੈ, ਬਿਕੋਜ਼ ਉਹਦੇ ਨਾਲ ਹੋਰ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ, ਅਲੱਗ ਤਰ੍ਹਾਂ ਦੀ ਕਮਜ਼ੋਰੀ ਆ ਜਾਂਦੀ ਹੈ, ਜਿਹੜੇ ਐਸੈਂਸ਼ੀਅਲ ਪ੍ਰੋਟੀਨ ਵਗੈਰਾ ਹੈ ਜਾਂ ਵਾਈਟਮਿਨਸ ਨੇ ਉਹਦੀ ਘਾਟ ਹੋ ਜਾਂਦੀ ਹੈ, ਫਿਰ ਉਹਦੇ ਕਰਕੇ ਤਾਂ ਹੋਰ ਦਿੱਕਤ ਹੁੰਦੀ ਹੈ। ਸੋ weight ਘਟਾਉਣਾ ਮਤਲਬ ਡਾਈਟਿੰਗ ਕਰਨਾ ਨਹੀਂ ਹੁੰਦਾ, weight ਘਟਾਉਣਾ ਮਤਲਬ ਤੁਸੀਂ ਆਪਣਾ ਕੈਲਰੀ ਇਨਟੇਕ ਘਟਾਉਣਾ ਹੈ। ਸ਼ੂਗਰਸ, ਮੈਦਾ, ਫਰਾਈਡ ਆਈਟਮਸ, ਬੇਕਰੀ ਆਈਟਮਸ, ਉਹ ਸਾਰੀਆਂ ਚੀਜ਼ਾਂ ਘਟਾ ਕੇ ਤੁਸੀਂ ਆਪਣਾ weight ਘਟਾ ਸਕਦੇ ਹੋ ਨਾ। ਉਹ ਕਹਿੰਦੇ ਨੇ ਕਿ ਦੇਰ ਇਜ਼ ਨਥਿੰਗ ਸ਼ੂਗਰ ਫਰੀ ਇਨ ਦਿਸ ਵਰਲਡ, ਦੇਰ ਇਜ਼ ਨਥਿੰਗ ਫਰੀ ਇਨ ਦਿਸ ਵਰਲਡ, ਸ਼ੂਗਰ ਫਰੀ ਤਾਂ ਛੱਡ ਹੀ ਦਿਓ, ਠੀਕ ਹੈ ਨਾ। ਸੋ ਸ਼ੂਗਰ ਫਰੀ ਸਿਰਫ ਨਾਮ ਦੇ ਵਾਸਤੇ ਹੈ, ਕਹਿਣ ਦੇ ਵਾਸਤੇ ਹੈ, ਸ਼ੂਗਰ ਤਾਂ ਸ਼ੂਗਰ ਹੀ ਹੁੰਦੀ ਹੈ, ਦੂਸਰਾ ਫਾਰਮ ਸ਼ੂਗਰ ਦਾ ਹੈਗਾ। ਸੋ ਮਿੱਠੇ 'ਚ ਕੈਲਰੀ ਤਾਂ ਜਾਏਗੀ। ਸੋ ਉਹ ਆਪਾਂ ਨੂੰ ਦੇਖਣਾ ਪੈਂਦਾ। ਆਪਾਂ ਛੋਟੀ ਚੀਜ਼ਾਂ, ਬਹੁਤ ਮਰੀਜ਼ ਆ ਕੇ ਕਹਿੰਦੇ ਨੇ ਕਿ ਡਾਕਟਰ ਸਾਹਿਬ ਮੈਂ ਤਾਂ ਕੁਝ ਖਾਂਦਾ ਹੀ ਨਹੀਂ ਜੀ, 2 ਰੋਟੀ ਸਵੇਰੇ 2 ਰੋਟੀ ਸ਼ਾਮ ਨੂੰ, ਪਤਾ ਨਹੀਂ ਕਿਉਂ ਵਜ਼ਨ ਵੱਧ ਜਾਂਦਾ। ਫਿਰ ਜਦ ਤੁਸੀਂ ਉਹਨਾਂ ਨੂੰ ਪੁੱਛੋ, ਡਿਟੇਲ ਜਾਓ, ਤਾਂ ਚਾਹ ਦੇ ਨਾਲ ਅੱਧਾ ਪੈਕਟ ਬਿਸਕੁਟਾਂ ਦਾ ਖਾ ਗਏ, ਭੁਜੀਆ ਲੈ ਲਿਆ, ਜਿਹੜੇ ਕਿ ਕਾਊਂਟ ਹੀ ਨਹੀਂ ਕਰਦੇ ਖਾਣੇ 'ਚ। ਇਹ ਡਾਕਟਰ ਸਾਹਿਬ ਮੈਂ ਵੀ ਐਕਚੁਅਲੀ ਨੋਟਿਸ ਕੀਤਾ ਕਿ ਅਸੀਂ ਲੋਕ, ਸਾਡੀ ਕੀ ਹੁੰਦੀ ਹੈ, ਚਾਹ ਮੰਗਵਾਈ, ਚਾਹ ਦੇ ਨਾਲ ਰਿਕੁਆਇਰਮੈਂਟ ਹੈ ਕਿ ਸਾਨੂੰ ਕੁਛ ਨਾ ਕੁਛ ਖਾਣ ਦੇ ਲਈ ਚਾਹੀਦਾ ਹੈ, ਇਧਰ ਬਿਸਕਿਟ ਹੋ ਗਏ, ਨਮਕੀਨ ਹੋ ਗਿਆ। ਇਵਨ ਅਸੀਂ ਅਗਰ ਫੋਰਨ ਦੇਖੀਏ ਤਾਂ ਉਹ ਲੋਕ ਅਗਰ ਕੁਛ ਕੰਜ਼ਿਊਮ ਕਰਦੇ ਆ, ਆਈਦਰ ਟੀ ਜਾਂ ਫਿਰ ਡਰਿੰਕ ਵੀ ਕਰ ਰਹੇ, ਉਹ ਕਦੀ ਵੀ ਕੁਛ ਨਾਲ ਅਸੀਂ ਉਹਨਾਂ ਨੂੰ ਈਟ ਕਰਦੇ ਕਦੀ ਨਹੀਂ ਦੇਖਿਆ। ਹਾਂ, ਉਹ ਮਤਲਬ ਠੀਕ ਹੈ, ਉਹਨਾਂ ਦਾ ਲਾਈਫ ਸਟਾਈਲ ਹੈਗਾ, ਬਟ ਇਸ ਤਰ੍ਹਾਂ ਨਹੀਂ ਹੈਗਾ ਕਿ ਉਹ ਮੋਟੇ ਨਹੀਂ ਹੁੰਦੇ, ਉੱਥੇ ਵੀ ਮੋਟਾਪਾ ਬਹੁਤ ਜ਼ਿਆਦਾ ਹੈ, ਆਪਣੇ ਤੋਂ ਵੀ ਜ਼ਿਆਦਾ ਹੈ। ਬਟ ਯੈਸ, ਆਪਣੇ ਨਾਰਥ ਇੰਡੀਆ ਸਪੈਸ਼ਲੀ ਬੜੀ ਆਦਤ ਹੈਗੀ ਵੀ ਚਾਹ ਦੇ ਨਾਲ ਕੁਛ ਨਾ ਕੁਛ ਤਾਂ ਚਾਹੀਦਾ ਹੀ ਚਾਹੀਦਾ ਹੈ, ਤਾਂ ਉਹ ਫਿਰ ਇਟ ਐਡਸ ਟੂ ਦੀ ਕੈਲਰੀਜ਼ ਆਫ ਕੋਰਸ। ਤਾਂ ਇਹਦੇ ਨਾਲ ਮੋਟਾਪਾ ਇਨਕਰੀਜ਼ ਹੋਊਗਾ ਤੇ ਉਹ ਇਹ ਲਾਈਫ ਸਟਾਈਲ ਮੋਡੀਫਿਕੇਸ਼ਨਸ ਹੈਗੀਆਂ, ਜਿਹੜਾ ਮਾਈਲਡ ਟੂ ਮੋਡਰੇਟ ਹੈਗਾ, ਇਹ ਪ੍ਰੀਵੈਂਸ਼ਨ ਦਾ ਵੀ ਤਰੀਕਾ ਹੈਗਾ, ਠੀਕ ਹੈ। ਬਾਕੀ ਟਰੀਟਮੈਂਟ ਦੈਨ ਜਿਹੜੇ ਨੂੰ ਕਾਫੀ ਜ਼ਿਆਦਾ ਹੈਗੀ ਇਹ ਪ੍ਰੋਬਲਮ, ਜ਼ਿਆਦਾ ਸਿਵੀਅਰ ਹੈਗੀ, ਉਹਨਾਂ ਨੂੰ ਫਸਟ ਟਰੀਟਮੈਂਟ, ਲਾਈਨ ਆਫ ਟਰੀਟਮੈਂਟ ਅਸੀਂ ਕਹਿੰਦੇ ਹਾਂ, ਇੱਕ CPAP ਮਸ਼ੀਨ ਆਉਂਦੀ ਹੈ। ਉਹ ਮਸ਼ੀਨ ਲਗਾ ਕੇ ਰਾਤ ਨੂੰ ਸੌਣਾ ਪੈਂਦਾ, ਠੀਕ ਹੈ। ਐਵਰੀ ਡੇ ਰਾਤ ਨੂੰ ਤੁਸੀਂ ਉਹ ਮਸ਼ੀਨ ਲਗਾਉਣੀ ਪੈਂਦੀ ਹੈ, ਠੀਕ ਹੈ। ਉਹ ਸਿੰਪਟੋਮੈਟਿਕ ਟਰੀਟਮੈਂਟ ਹੈਗਾ, ਇਨ ਦਾ ਸੈਂਸ ਕਿ ਤੁਸੀਂ ਮਸ਼ੀਨ ਲਗਾਉਂਦੇ ਰਹੋਗੇ ਤਾਂ ਤੁਸੀਂ ਬਿਲਕੁਲ ਠੀਕ ਰਹੋਗੇ ਉਹਦੇ ਨਾਲ, ਬਟ ਦੈਨ ਇਟ ਇਜ਼ ਅ ਕਾਈਂਡ ਆਫ ਅ ਲਾਈਫ ਲੌਂਗ ਟਰੀਟਮੈਂਟ, ਤੁਹਾਨੂੰ ਲਗਾਉਣੀ ਪੈਂਦੀ ਹੈ ਉਹ, ਠੀਕ ਹੈ। ਬਟ ਦਿਸ ਇਜ਼ ਦੀ ਫਸਟ ਲਾਈਨ ਆਫ ਟਰੀਟਮੈਂਟ, ਜਿਵੇਂ ਆਪਾਂ ਕਹਿੰਦੇ ਵੀ ਗੋਲਡ ਸਟੈਂਡਰਡ ਟਰੀਟਮੈਂਟ ਹੈਗਾ, ਬੈਸਟ ਟਰੀਟਮੈਂਟ ਹੈਗਾ, ਬਿਕੋਜ਼ ਉਹ ਕੀ ਕਰਦੀ ਹੈ ਮਸ਼ੀਨ, ਤੁਹਾਡੇ ਜਿਹੜਾ ਰਸਤਾ ਬਲੌਕ ਹੋ ਰਿਹਾ ਉਹਨੂੰ ਖੋਲ੍ਹ ਦਿੰਦੀ ਹੈ, ਤੁਹਾਡਾ ਸਾਹ ਨਾਰਮਲ ਚੱਲਦਾ ਰਹਿੰਦਾ। ਪਰ ਐਟ ਦਾ ਐਂਡ ਸਾਨੂੰ ਉਹ ਮਸ਼ੀਨ ਕੈਰੀ ਹਮੇਸ਼ਾ ਕਰਨੀ ਪਏਗੀ, ਅਸੀਂ ਭੁੱਲ ਨਹੀਂ ਸਕਦੇ ਕਿਉਂਕਿ ਜੀ। ਸੋ ਜਿਹੜੇ ਪੇਸ਼ੈਂਟਸ ਇਹ ਮਸ਼ੀਨ ਨਹੀਂ ਲਗਾ ਸਕਦੇ ਕਿਸੇ ਵਜ੍ਹਾ ਤੋਂ, ਇਨ ਦਾ ਸੈਂਸ ਹੁਣ ਮੇਰੇ ਕੋਲ ਬਹੁਤ ਯੰਗ ਪੇਸ਼ੈਂਟ ਵੀ ਆਉਂਦੇ ਨੇ, 24 25 ਸਾਲ ਦੇ। ਓਬਵੀਅਸਲੀ 25 ਸਾਲ ਦਾ ਬੰਦਾ ਤਾਂ ਕਹਿੰਦਾ ਕਿ ਜੀ ਮੈਂ ਤਾਂ ਨਹੀਂ ਮਸ਼ੀਨ ਲਗਾ ਸਕਦਾ, ਪੂਰੀ ਲਾਈਫ ਪਈ ਹੈ ਮੇਰੇ ਸਾਹਮਣੇ। ਸੋ then there is a second line of management which is surgical management. So me being a ENT surgeon, ਤਾਂ we try to, but ਉਹਦੇ ਵਾਸਤੇ ਕੇਸ ਸਿਲੈਕਸ਼ਨ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਕਿ ਪੂਰਾ ਡਿਟੇਲਡ ਇਨਵੈਸਟੀਗੇਸ਼ਨ ਕਰਕੇ ਇਹ ਦੇਖਿਆ ਜਾਵੇ ਕਿ ਉਹ ਪੇਸ਼ੈਂਟ ਆਈਡੀਅਲ ਕੈਂਡੀਡੇਟ ਹੈ ਸਰਜਰੀ ਵਾਸਤੇ ਕਿ ਨਹੀਂ। ਤੁਸੀਂ ਸਰਜਰੀ ਕਰਕੇ ਉਹਨੂੰ ਰਿਜ਼ਲਟ ਦੇ ਪਾਓਗੇ ਕਿ ਨਹੀਂ, ਤਾਂ ਉਹ ਜਾਣਨਾ ਉਹ ਬਹੁਤ ਜ਼ਰੂਰੀ ਹੈ, ਉਹ ਦੈਟ ਕਮਸ ਵਿਦ ਐਕਸਪੀਰੀਅੰਸ, ਠੀਕ ਹੈ। ਉਹ ਫਿਰ ਇੱਕ ਜਿਹੜਾ CPAP ਦਾ ਇੱਕ ਸਰਕਲ ਹੈਗਾ, ਮਤਲਬ ਪੇਸ਼ੈਂਟਸ ਦਾ ਗਰੁੱਪ ਹੈਗਾ, ਉਸ 'ਚੋਂ ਆਪਾਂ ਇਹ ਪੇਸ਼ੈਂਟਸ ਕੱਢਣੇ ਹੈਗੇ ਕਿ ਜਿਹੜੇ ਸਰਜੀਕਲ ਟਰੀਟਮੈਂਟ ਨਾਲ ਠੀਕ ਹੋ ਸਕਦੇ ਆ, ਉਹਨਾਂ ਨੂੰ ਆਪਾਂ ਫਿਰ ਅਸੀਂ ਇੱਕ ਇਨਵੈਸਟੀਗੇਸ਼ਨ ਕਰਦੇ ਹਾਂ ਜਿਹਨੂੰ ਕਹਿੰਦੇ ਹਾਂ ਡਰੱਗ ਇੰਡਿਊਸ ਸਲੀਪ ਐਂਡੋਸਕੋਪੀ ਡਾਈਸ, ਠੀਕ ਹੈ। ਉਹਦੇ ਨਾਲ ਦੂਰਬੀਨ ਪਾ ਕੇ ਉਹਨੂੰ ਸੁਲਾ ਕੇ, ਆਰਟੀਫਿਸ਼ਲੀ ਸੁਲਾ ਕੇ ਦੂਰਬੀਨ ਪਾ ਕੇ ਦੇਖਦੇ ਹਾਂ ਵੀ ਕਿੱਥੇ ਕਿਹੜੇ ਰਸਤੇ 'ਚ ਕਿਹੜਾ ਬਲੋਕੇਜ ਹੈ, ਉਹ ਬਲੋਕੇਜ ਨੂੰ ਫਿਰ ਉਹਦੇ ਹਿਸਾਬ ਨਾਲ ਟਰੀਟਮੈਂਟ ਕਰਦੇ ਹਾਂ। ਤਾਂ ਜਿਵੇਂ ਹੁੰਦਾ ਵੀ ਜਿਹੜਾ ਯੰਗ ਪੇਸ਼ੈਂਟ ਹੈ ਮਨਾ ਹੀ ਕਰਦੇ ਜੀ ਮੈਂ ਤਾਂ ਲਾਣੀ ਨਹੀਂ ਮਸ਼ੀਨ, ਬਟ ਦੇਰ ਆਰ ਹੁਣ ਕੋਈ ਪੇਸ਼ੈਂਟਸ ਐਸੇ ਵੀ ਹੁੰਦੇ ਨੇ ਜਿਹੜੇ ਮਸ਼ੀਨ ਟਰਾਈ ਕਰਦੇ ਨੇ ਬਟ ਨਹੀਂ ਲਗਾ ਸਕਦੇ, ਕਿਉਂਕਿ ਮਾਸਕ ਹੈ, ਪ੍ਰੋਬਲਮਸ ਹੁੰਦੀਆਂ ਉਹਦੀਆਂ ਆਪਣੀਆਂ, ਨਹੀਂ ਲਗਾ ਪਾਉਂਦੇ। ਅੱਛਾ, ਕਈ ਲੋਕਾਂ ਦੀ ਟਰੈਵਲਿੰਗ ਬਹੁਤ ਹੈਗੀ, ਬੜਾ ਮੁਸ਼ਕਿਲ ਹੈ, ਕਹਿੰਦੇ ਜੀ ਵੈਸੇ ਤਾਂ ਇਟਸ ਸਮੋਲ ਗੈਜਟ, ਸਮੋਲ ਮਸ਼ੀਨ, ਬਟ ਕੰਬਰਸਮ ਹੈ ਜੀ, ਨਹੀਂ ਲੈ ਕੇ ਜਾ ਸਕਦੇ ਅਸੀਂ, ਬੜੀ ਪ੍ਰੋਬਲਮਸ ਹੈਗੀਆਂ। ਸੋ ਉਹਨਾਂ ਨੂੰ ਅਸੀਂ ਸੋਚ ਸਕਦੇ ਹਾਂ। ਕੁਛ ਪੇਸ਼ੈਂਟਸ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਹੁੰਦਾ ਹੈ CPAP ਦਾ, ਉਹਨਾਂ ਤੋਂ ਟੋਲਰੇਟ ਨਹੀਂ ਹੁੰਦਾ, ਠੀਕ ਹੈ।
ਸੋ ਉਹ ਪੇਸ਼ੈਂਟਸ ਵੀ ਸਾਡੇ ਜਿਹੜੇ ਪਲਮਨਰੀ ਵਾਲੇ ਕਲੀਗ ਹੈ ਸਾਡੇ ਕੋਲ ਕਈ ਵਾਰੀ ਭੇਜਦੇ ਹੈ ਕਿ ਅਸੀਂ ਚੈੱਕ ਕਰੀਏ ਕਿ ਕਿਆ ਅਸੀਂ ਉਹਨਾਂ ਨੂੰ ਕੋਈ ਸਰਜੀਕਲ ਮੈਨੇਜਮੈਂਟ ਆਫਰ ਕਰ ਸਕਦੇ ਹਾਂ, ਕੁਛ ਮਿਨੀਮਲੀ ਇਨਵੇਸਿਵ ਸਰਜੀਕਲ ਥਿੰਗ ਜਿਹਦੇ ਨਾਲ ਐਟਲੀਸਟ ਉਹਨਾਂ ਦਾ ਪ੍ਰੈਸ਼ਰ ਘੱਟ ਜੇ ਔਰ ਉਹ ਆਰਾਮ ਨਾਲ ਮਸ਼ੀਨ ਲਗਾ ਸਕਣ। ਸੋ ਉਹ ਪਹਿਲਾਂ ਉਹ ਜਿਹੜਾ ਹੁਣ ਨਾ ਜਿਹਨੂੰ ਕਹਿੰਦੇ ਅਸੀਂ ਸਾਡਾ ਟੀਮ ਐਫਰਟ ਬਣ ਗਈ ਹੈ ਕਿ ਜਿਹੜੇ ਪੇਸ਼ੈਂਟਸ ਮੈਨੂੰ ਲੱਗਦਾ ਕਿ ਨਹੀਂ ਸਰਜੀਕਲੀ ਹੈ ਉਹਨਾਂ ਨੂੰ ਸੀਪੈਪ ਦੇ ਦਿੰਦੇ ਨੇ, ਜਿਹੜੇ ਉਹਨਾਂ ਨੂੰ ਲੱਗਦਾ ਕਿ ਨਹੀਂ ਸੀਪੈਪ ਦੇ ਨਾਲ ਮਸ਼ੀਨ ਇਹਦੀ ਜ਼ਰੂਰਤ ਹੈ ਤਾਂ ਉਹ ਭੇਜ ਦਿੰਦੇ ਨੇ। ਕੁਝ ਪੇਸ਼ੈਂਟਸ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਸਰਜਰੀ ਤੋਂ ਬਾਅਦ ਵੀ ਫੁੱਲ ਰਿਲੀਫ ਨਹੀਂ ਮਿਲਦਾ ਤਾਂ ਉਹਨਾਂ ਨੂੰ ਪਹਿਲਾਂ ਸਮਝਾ ਦਿੱਤਾ ਜਾਂਦਾ ਕਿ ਹੋ ਸਕਦਾ ਤੁਹਾਨੂੰ ਮਸ਼ੀਨ ਲਗਾਉਣੀ ਫੇਰ ਵੀ ਪਵੇ, ਬਟ ਉਹਦਾ ਪ੍ਰੈਸ਼ਰ ਮੇ ਵੀ ਬਹੁਤ ਘੱਟ ਜਾਏਗਾ, ਈਜ਼ੀਲੀ ਲਗਾ ਸਕਣਗੇ, ਵੇਟ ਘਟਾ ਦੇਣਗੇ ਤਾਂ ਹੋਰ ਫਰਕ ਪੈ ਜਾਏਗਾ। ਸੋ ਇਹ ਸਾਰੀ ਟ੍ਰੀਟਮੈਂਟ ਆਪਸ਼ਨਸ ਹੈਗੀਆਂ obstructive sleep apnea। ਇਹ ਤੁਸੀਂ ਜੋ ਮਸ਼ੀਨ ਦਾ ਜ਼ਿਕਰ ਕਰ ਰਹੇ ਹੋ ਕਿ ਇਹ ਲਾਈਫ ਲੌਂਗ ਟਾਈਮ ਹੀ ਤੁਹਾਨੂੰ ਉਹਦਾ ਮਸ਼ੀਨ ਦਾ ਇਸਤੇਮਾਲ ਫਿਰ ਕਰਨਾ ਪਏਗਾ? ਜੀ ਬਿਲਕੁਲ, ਬਿਕਾਜ਼ ਇਹ ਤਾਂ ਮਸ਼ੀਨ ਤਾਂ ਸਿਰਫ ਤੁਹਾਡਾ ਰਸਤਾ ਖੋਲ ਕੇ ਰੱਖਦੀ ਹੈ ਨਾ, ਜਿਹੜੇ ਕਾਰਨਾਂ ਨਾਲ ਹੋ ਰਿਹਾ ਉਹ ਕਾਰਨ ਤਾਂ ਟਰੀਟ ਨਹੀਂ ਕਰਦੀ ਮਸ਼ੀਨ। ਬਟ ਇਟ ਇਜ਼ ਐਨੀਵੇਅਰ ਇਨ ਦਾ ਵਰਲਡ ਇਟ ਇਜ਼ ਸਟਿਲ ਕੰਸਿਡਰਡ ਐਜ਼ ਕਿ ਅਜੇ ਵੀ ਉਹਨੂੰ ਇਹ ਮਾਨਤਾ ਕਹਿੰਦੇ ਵੀ ਫਸਟ ਲਾਈਨ ਆਫ ਟਰੀਟਮੈਂਟ ਉਹੀ ਹੈ। ਓਕੇ, ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਮੈਡੀਸਿਨ ਕੋਈ ਡੋਜ਼ ਵਗੈਰਾ ਕੁਝ ਵੀ ਨਹੀਂ ਹੈ ਇਹਦਾ ਟ੍ਰੀਟਮੈਂਟ? ਕਾਫੀ ਰਿਸਰਚ ਚੱਲ ਰਹੀ ਹੈ ਇਹਦੇ ਵਾਸਤੇ, ਅਜੇ ਤੱਕ ਕੋਈ ਐਸਾ ਕੌਨਕਰੀਟ ਠੋਸ ਐਸੀ ਕੋਈ ਮੈਡੀਸਿਨ ਅਜੇ ਤੱਕ ਕਿਤੇ ਨਹੀਂ ਮਿਲੀ ਹੈ। ਕੁਝ ਸਬਸੈਟਸ ਹੈਗੇ ਜਿਨ੍ਹਾਂ ਨੂੰ ਸਲੀਪ ਡਿਸਆਰਡਰਸ ਹੋਰ ਤਰ੍ਹਾਂ ਦੇ ਸਲੀਪ ਡਿਸਆਰਡਰਸ ਵੀ ਹੈਗੇ ਨਾਲ, ਠੀਕ ਹੈ। obstructive sleep apnea ਇੱਕ ਇਟ ਇਜ਼ ਵਨ ਆਫ ਦੀ ਸਲੀਪ ਡਿਸਆਰਡਰਸ ਬਟ ਦੇਰ ਆਰ ਸੋ ਮੈਨੀ ਅਦਰ ਸਲੀਪ ਡਿਸਆਰਡਰ। ਜੇ ਉਹਨਾਂ ਨੂੰ ਕੋਈ ਨਾਲ ਐਡੀਸ਼ਨਲ ਹੋਰ ਸਲੀਪ ਡਿਸਆਰਡਰ ਵੀ ਹੈ ਉਹਦੇ ਵਾਸਤੇ ਮੈਡੀਸਿਨਸ ਅਵੇਲੇਬਲ ਨੇ, ਉਹ ਐਟਲੀਸਟ ਉਹ ਵਾਲਾ ਪਾਰਟ ਉਹਦੇ ਨਾਲ ਠੀਕ ਹੋ ਸਕਦਾ ਹੈ ਨਾ, ਬਾਕੀ ਫਿਰ ਮਸ਼ੀਨ ਨਾਲ ਜਾਂ ਸਰਜਰੀ ਜਿਵੇਂ ਵੀ ਕੋਈ ਆਪਸ਼ਨ ਦੇ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਨੂੰ ਇਹ तमाम ਜਾਣਕਾਰੀ ਦੇਣ ਦੇ ਲਈ। ਤਾਂ ਮੈਨੂੰ ਲੱਗਦਾ ਹੈ ਕਿ ਜੋ ਸਾਡੇ ਸਰੋਤੇ ਸਾਨੂੰ ਦੇਖ ਰਹੇ ਉਹਨਾਂ ਦੇ ਲਈ ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਏਗੀ। ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਕਿਸੇ ਨੂੰ ਵੀ ਜੇਕਰ ਥੋੜ੍ਹੇ ਬਹੁਤ ਵੀ ਅਜਿਹੇ ਸਿੰਪਟਮਸ ਮਿਲਦੇ ਆ ਤਾਂ ਜ਼ਰੂਰ ਸਭ ਤੋਂ ਪਹਿਲਾਂ ENT ਡਾਕਟਰਸ ਦੇ ਨਾਲ ਕੰਸਰਨ ਜ਼ਰੂਰ ਕੀਤਾ ਜਾਏ, ਕਿਉਂਕਿ ਇਹ ਛੋਟੀ ਜਿਹੀ ਡਿਸੀਜ਼ ਵੀ ਕਿਸੇ ਸਮੇਂ ਵੱਡਾ ਜਿਹੜਾ ਹੈ ਰੂਪ ਅਖਤਿਆਰ ਕਰ ਸਕਦੀ ਹੈ। ਇਸ ਲਈ ਇਸ ਤੋਂ ਬਚਣ ਦੀ ਜ਼ਰੂਰਤ ਹੈ ਅਤੇ ਸਭ ਤੋਂ ਬੈਸਟ ਤਾਂ ਸੋਲਿਊਸ਼ਨ ਇਹੀ ਡਾਕਟਰ ਸਾਹਿਬ ਨੇ ਦੱਸਿਆ ਜਿੱਦਾਂ ਕਿ ਆਪਣਾ ਲਾਈਫ ਸਟਾਈਲ ਤੁਸੀਂ ਸੁਧਾਰ ਲਓ ਤਾਂ ਤੁਹਾਨੂੰ ਇਹਨਾਂ ਸਾਰੀਆਂ ਡਿਜ਼ੀਜ਼ ਤੋਂ ਵੀ ਛੁਟਕਾਰਾ ਮਿਲ ਜਾਏਗਾ। ਕੈਮਰਾਮੈਨ ਸ਼ਰਦ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ, PGI।